टीम रेड तेरी 1500 वाली है ये भज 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 और मार हुई का बल्ले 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 ये बल्ले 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 भाई है या मैंने हो सामने या फिर ठोक में जाके लाने पड़े ये पहला लगू तारी बजू पर कहते आ मुंडा नहीं है ये नहीं कट्टे के पाना बात करता है लो मनदीप दी 1500 गुरमेर करे ठोके दावे नहीं करी दे मित्रा तारे तोड़न दे शादियां दे विच दम रखो मित्रो भाजियां मोड़न दे आ मुंडा कहते पवित्र है ये हो गया सामने पवित्र आओ पिंदू मेरा नाम रीक सिंह बलेर। ठीक है, सब तो पहले तो ਤੁਹਾਨੂੰ ਟੂਰਨਾਮੈਂਟ ਦੀਆਂ ਬਹੁਤ ਬਹੁਤ ਵਧਾਈਆਂ। ਕੀ ਕਹਿਣਾ ਚਾਹੋਗੇ ਜੀ? ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਮੈਂ ਕਹਿਣਾ ਚਾਹੁੰਦਾ ਜੀ ਸਾਨੂੰ ਜਿੱਦਾਂ ਵੀ ਅਸੀਂ ਪੂਰੇ ਪਿੰਡ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾ ਰਹੇ ਹਾਂ ਹਨਾ, ਇਹ ਸਾਡੇ ਬਾਬਾ ਲੱਖੋ ਜੀ ਬਰਸੀ ਆ, ਸਾਡਾ 16ਵਾਂ ਟੂਰਨਾਮੈਂਟ ਆ ਹਨਾ। ਠੀਕ ਹੈ, ਕਿੰਨੇ 16ਵਾਂ ਸਾਲ ਲੱਗਿਆ ਇਹਦੇ ਵਿੱਚ? ਠੀਕ ਹੈ, ਤੇ ਆਪਣਾ ਗ੍ਰਾਮ ਪੰਚਾਇਤ ਐਨਆਰਆਈ ਭਰਾਵਾਂ ਦਾ ਕਿੰਨਾ ਕਿਸੇ ਇਹਨਾਂ ਦਾ ਸਾਨੂੰ ਪੂਰਾ ਸਹਿਯੋਗ ਆ, ਹਮੇਸ਼ਾ ਹਰ ਸਾਲ ਸਾਨੂੰ ਪੂਰਾ ਸਹਿਯੋਗ ਦਿੰਦੇ ਆ ਪਿੰਡ ਵਾਲੇ ਵੀ, ਤੇ ਐਨਆਰਆਈ ਵੀਰ ਤਾਂ ਹਮੇਸ਼ਾ ਸਾਡੇ ਨਾਲ ਰਹਿੰਦੇ ਆ, ਉਹਨਾਂ ਦੀ ਸਹਾਇਤਾ ਨਾਲ ਹੀ ਟੂਰਨਾਮੈਂਟ ਕਰਾ ਰਹੇ ਆ। ਠੀਕ ਹੈ, ਕਿੰਨੇ ਦਿਨ ਦਾ ਟੂਰਨਾਮੈਂਟ? ਇਹ ਟੂਰਨਾਮੈਂਟ 2 ਦਿਨ ਦਾ ਜੀ। 30 ਪ੍ਰਾਈਜ਼ ਅਸੀਂ ਦੁਆਬਾ ਲਈ ਕੀਤੀ ਆ, ਉਹ ਸਾਰਾ ਕੁਝ ਇਨਕਲੂਡ ਹੀ ਹੁੰਦਾ ਵਾ ਨਾ। ਠੀਕ ਹੈ, ਨੌਜਵਾਨ ਬੱਚਿਆਂ ਨੂੰ ਅੱਜ ਕੱਲ੍ਹ ਦੀ ਕੀ ਕਹਿਣਾ ਚਾਹੋਗੇ? ਨੌਜਵਾਨ ਬੱਚੇ ਨੂੰ ਇਹ ਕਹਿੰਦੇ ਵੀ ਨਸ਼ਿਆਂ ਤੋਂ ਦੂਰ ਰਹੋ, ਜਿੰਨੀ ਮਿਹਨਤ ਲੱਗਦੀ ਆ ਨੈਚੁਰਲ ਮਿਹਨਤ ਲਾਓ, ਬਦਾਮ ਕਾਜੂ ਇਹ ਚੀਜ਼ਾਂ ਖਾਓ, ਦੂਜੀਆਂ ਚੀਜ਼ਾਂ ਨਾ ਖਾਓ ਹਨਾ, ਜਿਹਦੇ ਨਾਲ ਤੁਹਾਡੇ ਲਾਈਫ ਲੌਂਗ ਚੱਲ ਸਕੇ ਜਿਹਦੇ ਨਾਲ। ਠੀਕ ਹੈ, ਅੱਜ ਵੀ ਰੌਣਕਾਂ ਲੱਗੀਆਂ ਹੋਈਆਂ, ਕੱਲ ਵੀ ਮਹਾਕੁੰਭ ਲੱਗਣਾ ਤੇ ਸੰਗਤਾਂ ਵਾਸਤੇ ਕੀ ਪ੍ਰਬੰਧ? ਇਹ ਸੰਗਤਾਂ ਵਾਸਤੇ ਪੂਰਾ ਪ੍ਰਬੰਧ ਆ, ਲੰਗਰ ਟੁੱਟ ਵਰਤੂਗਾ ਜਿੱਦਾਂ ਹਰ ਸਾਲ ਸਾਡੇ ਬਲੇਰ ਖਾਨਪੁਰ ਦਾ ਰਿਕਾਰਡ ਹੈ ਜੀ, ਲੰਗਰ ਚ ਹਰ ਤਰ੍ਹਾਂ ਦਾ ਵਰਤਦਾ ਹਨਾ, ਤੇ ਮੈਚ ਵੀ ਬਹੁਤ ਵਧੀਆ ਹੋਣਗੇ ਤੇ ਪੂਰਾ ਪ੍ਰਬੰਧ ਹੋਊਗਾ। ਸਰਪੰਚ ਸਾਹਿਬ ਵੀ ਨਾਲ ਬੈਠੇ, ਕੀ ਕਹਿਣਾ ਚਾਹੋਗੇ? ਕਿੰਨਾ ਸਹਿਯੋਗ? ਸਰਪੰਚ ਸਾਹਿਬ ਦਾ ਸਾਡੇ ਨਾਲ ਪੂਰਾ ਸਹਿਯੋਗ ਆ, ਹਰ ਸਾਲ ਪੂਰਾ ਸਹਿਯੋਗ ਹੁੰਦਾ ਇਹਨਾਂ ਦਾ, ਪੂਰੇ ਸਾਡੀ ਪੰਚਾਇਤ ਦਾ ਪੂਰਾ ਸਹਿਯੋਗ ਹੁੰਦਾ ਹੈ। ਸਭ ਤੋਂ ਵੱਧ ਚੜ ਕੇ ਸਾਡੇ ਬਾਬਾ ਜੀ ਜਿਹੜੇ ਲੀਡਰ ਜੀ, ਇਹਨਾਂ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ, ਕਿਉਂਕਿ ਬਾਬਾ ਜੀ ਲੀਡਰ ਜੀ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ, ਸਾਰਾ ਕੁਝ ਇਹਨਾਂ ਦੀ ਹੀ ਮਦਦ ਨਾਲ ਹੁੰਦਾ ਵਾ। ਜਦੋਂ ਇਹਨਾਂ ਦਾ ਇੱਕ ਵਾਰ ਬਚਨ ਹੋ ਜਵੇ ਫੇਰ ਤੁਹਾਨੂੰ ਪਤਾ ਹੀ ਹੈ। ਆਪਾਂ ਗੱਲ ਕਰੀਏ ਕਿੰਨੀਆਂ ਟੀਮਾਂ ਦੇ ਮੈਚ ਅੱਜ ਤੇ ਕਿੰਨੇ ਕੱਲ? ਅੱਜ ਟੀਮਾਂ ਸਾਰੀਆਂ ਜਿੱਦਾਂ 6 ਟੀਮਾਂ ਛੋਟੀਆਂ 32 ਦੀਆਂ ਸੀਗੀਆਂ, ਬਾਕੀ 8 ਟੀਮਾਂ ਸੀਗੀਆਂ 45 ਦੀਆਂ ਤੇ 55 ਦੀਆਂ, ਜਿਨ੍ਹਾਂ ਦੇ ਹੁਣ ਫਾਈਨਲ ਮੈਚ ਹੋ ਗਏ ਆ, ਹੋਣਗੇ ਫਾਈਨਲ ਹੋਣਗੇ, ਸੈਮੀਫਾਈਨਲ ਹੋ ਗਿਆ। ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ, ਤੁਸੀਂ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ। ਥੈਂਕ ਯੂ ਸਰਪੰਚ ਸਾਹਿਬ ਜੀ ਕੀ ਫਤਿਹ। ਹਾਂਜੀ ਸਰ, ਹਾਂਜੀ ਕੀ ਨਾਮ ਜੀ ਆਪਣਾ? ਜੀ ਸੁਖਵਿੰਦਰ ਸਿੰਘ ਸਰਪੰਚ ਕੀ ਜੀ। ਕਹਿਣਾ ਚਾਹੋਗੇ ਟੂਰਨਾਮੈਂਟ ਬਾਰੇ? ਕਿੰਨੀ ਕੁ ਖੁਸ਼ੀ ਹੈ ਜੀ? ਬਹੁਤ ਖੁਸ਼ੀ ਆ ਜੀ, ਬੜੀ ਖੁਸ਼ੀ ਆ। ਬਾਕੀ ਐਨਆਰਆਈ ਦਾ ਸਹਿਯੋਗ ਆ ਪੂਰਾ, ਪਿੰਡ ਵਾਲਿਆਂ ਦਾ ਪੂਰਾ ਸਹਿਯੋਗ ਆ, ਇਹ ਮਰੀਕ ਸੋਹ ਦਾ ਬਹੁਤ ਸਹਿਯੋਗ ਆ, ਬਾਕੀ ਬਾਬਾ ਜੀ ਦਾ ਬਹੁਤ ਸਹਿਯੋਗ ਆ ਜੀ, ਸਾਨੂੰ ਬਾਬਾ ਲੀਡਰ ਸੋਹ ਦਾ ਜੀ। ਹਾਂਜੀ ਹਾਂਜੀ, ਤੇ ਬੱਚਿਆਂ ਨੂੰ ਵੀ ਤੁਸੀਂ ਆਪਣੇ ਵੱਲੋਂ ਕੀ ਸੰਦੇਸ਼? ਬੱਚਿਆਂ ਨੂੰ ਇਹ ਕਹੋ ਨਸ਼ੇ ਤੋਂ ਦੂਰ ਰਹੋ, ਚੰਗੀਆਂ ਖੁਰਾਕਾਂ ਖਾਓ, ਹਾਂਜੀ, ਆਪਣੀ ਮਿਹਨਤ ਕਰੋ, ਵਧੀਆ ਤੋਂ ਵਧੀਆ। ਪ੍ਰਬੰਧ ਸੰਗਤਾਂ ਵਾਸਤੇ? ਹਾਂ, ਸੰਗਤਾਂ ਵਾਸਤੇ ਲੰਗਰ ਪਾਣੀ ਦਾ ਪੂਰਾ ਪ੍ਰਬੰਧ ਹੈ ਜੀ। ਠੀਕ ਹੈ ਜੀ, ਅੱਜ ਵੀ ਸੀ, ਕੱਲ ਵੀ ਪੂਰਾ ਪ੍ਰਬੰਧ ਰਹੂਗਾ। 2 ਦਿਨ ਦਾ ਟੂਰਨਾਮੈਂਟ? ਹਾਂਜੀ, ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਗਨ ਹੁਣਾਂ ਦਾ, ਗੁਰਵਿੰਦਰ ਹੁਣਾਂ ਦਾ ਸਾਰੇ ਸਤਿਕਾਰ ਦੇ ਯੋਗ ਨੇ ਤੇ ਮਹਾਂਪੁਰਸ਼ਾਂ ਦੀ ਅਪਾਰ ਕਿਰਪਾ